ਜਿੰਦਰ ਹਾਂ ਪਿੰਦਰ ਆ ਜਾ ਇੱਥੇ ਕੀ ਕਰਨ ਦੇਈ ਆ ਟੂਟੀ ਦੇ ਕੋਲ ਫੇ ਕੁਛ ਨਹੀਂ ਕਰਦੀ ਪਈ ਪਿੰਦਰ ਟੂਟੀ ਕੀ ਆ ਟੂਟੀ ਦੇਖਦੀ ਪਈ ਸੀ ਖਰਾਬ ਦੇ ਪਤਾ ਨਹੀਂ ਕੀ ਹੋਇਆ ਸੀਗਾ ਪਾਣੀ ਜਾਨ ਚੜਦਾ ਸੀਗਾ ਅੱਛਾ ਮੈਂ ਬੁੱਠੇ ਨੂੰ ਪਾਣੀ ਲਾ ਦਿੰਦੀ ਆ ਅੱਛਾ ਹੋਰ ਕਿਦਾਂ ਪੈ ਟੂਟੀ ਟੂਟੀ ਵੀ ਦੇਖਣੀ ਚਾਹੀਦੀ ਚੈੱਕ ਕਰਨੀ ਚਾਹੀਦੀ ਆ ਕਿਉਂ ਕੀ ਹੋ ਗਿਆ ਪਤਾ ਕੀ ਹੋਇਆ ਹੁਣਾ ਹੁਣਾ ਕੀ ਹੈ ਮੈਂ ਗਈ ਆਪਣੇ ਮਾਮਿਆਂ ਦੇ ਪਿੰਡ ਸ਼ਨੀਵਾਰ ਛੁੱਟੀ ਹੁੰਦੀ ਨਾ ਐਤਵਾਰ ਦੀ ਸ਼ਨੀਵਾਰ ਚਲ ਗਈ ਉੱਥੇ ਜਾਂਦੀ ਜਦੋਂ ਪਹੁੰਚੀ ਤਾਂ ਗੁਆਂਢੀਆਂ ਨਾਲ ਲੜਾਈ ਹੋਣ ਲੱਗੀ ਸੀ ਇੱਕ ਟੂਟੀ ਬਦਲੇ ਲੈ ਟੂਟੀ ਦੇ ਪਿੱਛੇ ਲੜ ਪਏ ਹਾਂ ਉਹ ਪਤਾ ਕਿ ਟੂਟੀ ਦੇ ਵਿੱਚ ਨਾ ਪਾਣੀ ਕੁਛ ਇਦਾਂ ਮਤਲਬ ਟੁੰਦਾ ਹੋ ਜਾਂ ਕਿੱਦਾਂ ਹਨਾ ਖਿਸਟ ਹੋ ਗਿਆ ਉਹ ਕੁਛ ਵੀ ਹੋਇਆ ਪਤਾ ਨਹੀਂ ਹਾਂ ਉਹਨਾਂ ਦੇ ਨਾ ਇੰਨੇ ਭੈਣ ਭਰਾਵਾਂ 'ਚ ਪਿਆਰ ਸੀਗਾ ਦੋਨੇ ਭੈਣ ਭਰਾਵਾਂ 'ਚ ਅੱਛਾ ਤੇ ਭਰਾ ਭਰਾ ਲੜ ਪਏ ਬਹੁਤ ਚੰਗੇ ਪੰਛੀ ਵੇਲਾ ਰਲ ਮਿਲ ਕੇ ਇਕੱਠੇ ਉੱਡਦੇ ਆ ਤੇ ਇਕੱਠੇ ਹੀ ਖਾਂਦੇ ਆ ਲਹਿਰਾਂ ਬਣਾ ਬਣਾ ਕੇ ਤੁਰੇ ਹੁੰਦੇ ਸੀ ਗਿਣਦੇ ਇੰਨੇ ਲੰਘੇ ਇੰਨੇ ਲੰਘੇ ਨਾ ਉਹ ਕਿੰਨਾ ਉਹਨਾਂ ਚ ਪਿਆਰ ਹੁੰਦਾ ਸੀ ਇੰਨਾ ਪਿਆਰ ਕਿਤੇ ਬੰਦਿਆਂ ਚ ਹੋਵੇ ਇਨਸਾਨਾਂ ਚ ਹੋਵੇ ਪਹਿਲਾਂ ਬੜਾ ਹੁੰਦਾ ਸੀਗਾ ਹੁਣ ਤਾਂ ਪਤਾ ਨੀ ਲੋਕ ਇੰਨੇ ਕੋਰੇ ਜੇ ਕਾਤੋਂ ਹੋ ਗਏ ਪਤਾ ਨੀ ਕੀ ਗੱਲ ਹੋਈ ਇਹ ਕਿਤੇ ਮਿਲਣਾ ਬਹਿੰਦੇ ਹੀ ਨਹੀਂ ਮੈਨੂੰ ਇਹ ਵੀ ਲੱਗਦਾ ਇੱਕ ਤਾਂ ਪੈਸਿਆਂ ਕਰਕੇ ਵੀ ਥੋੜੇ ਲੋਕੀ ਹੁੰਦੇ ਪਏ ਆ ਜਿੱਦਾਂ ਪੈਸੇ ਆ ਜਿੰਨਾ ਲੋਕਾਂ ਕੋਲ ਪੈਸੇ ਜ਼ਿਆਦਾ ਆ ਗਏ ਆ ਲੋਕਾਂ ਦਾ ਧਿਆਨ ਉੱਧਰ ਨੂੰ ਹੋ ਗਿਆ ਤੇ ਪਿਆਰ ਘੱਟ ਗਏ ਹਾਂ ਇਹ ਵੀ ਗੱਲ ਹੈਗੀ ਆ ਪਰ ਇਨਸਾਨ ਜਿਹੜੇ ਆ ਨਾ ਇਹਨਾਂ ਦੀ ਫਿਤਰਤ ਹੀ ਵਿਗੜ ਗਈ ਆ ਹਾਂ ਸਹੀ ਗੱਲ ਆ ਜੇ ਕਿਤੇ ਦੋ ਜਣੇ ਇਕੱਠੇ ਵੀ ਹੋਣ ਨਾ ਤੇ ਤੀਸਰਾ ਆ ਕੇ ਲੜਾ ਜਾਂਦਾ ਹੈ ਸਹੀ ਆ ਪੰਦਰੇ ਤਾਂ ਤੇ ਪਰ ਗਲਤੀ ਵੀ ਤੇ ਤੇਰੇ ਮੇਰੇ ਵਰਗੇ ਦੀ ਆ ਪਿੱਛੇ ਲੱਗਣਾ ਹਨਾ ਪਿੱਛੇ ਲੱਗਣਾ ਗੱਲਾਂ 'ਚ ਆ ਜਾਣਾ ਨਾ ਹੁਣ ਇੱਕ ਗੱਲ ਹੋਰ ਸੁਣ ਸਾਡੀ ਜਿਹੜੀ ਵੋਟੀ ਨੀ ਹੈਗੀ ਉਹ ਸਹੀ ਆ ਜਿੱਥੇ ਹੁਣ ਅਮਰਜੀਤ ਚਲ ਗਿਆ ਕੰਮ ਤੇ ਮੈਂ ਆ ਗਈ ਉਹਨੇ ਘਰੋਂ ਨੀ ਬਾਹਰ ਨਿਕਲਣਾ ਪਿੰਦਰ ਉਹਨੇ ਕੁੰਡਾ ਲਾ ਕੇ ਨਿਆਣੇ ਸਕੂਲੇ ਤੋੜਦੇ ਜਦੋਂ ਨਿਆਣੇ ਆ ਗਏ ਆਰਾਮ ਨਾਲ ਆਪਣਾ ਘਰ ਦਾ ਕੰਮ ਕਰਦੇ ਕਿਤੇ ਨੀ ਜਾਂਦੀ ਦਰਵਾਜ਼ਾ ਲਾ ਕੇ ਅੰਦਰ ਹੀ ਰਹਿੰਦੀ ਨਾ ਕਿਸੇ ਦੀ ਗੱਲ 'ਚ ਆਉਂਦੀ ਨਾ ਕਿਸੇ ਵਾਸਤੇ ਨਹੀਂ ਸਹੀ ਆ ਕਿਸੇ ਦੇ ਕੋਲ ਬਹਿਣਾ ਹੀ ਨਹੀਂ ਚਾਹੀਦਾ ਤੇ ਪਰ ਅੱਧਾ ਅੱਗੇ ਵੀ ਤਾਂ ਲੋਕ ਬਹਿੰਦੇ ਹੀ ਸੀਗੇ ਕਿੰਨਾ ਪਿਆਰ ਹੁੰਦਾ ਸੀ ਆਪਸ ਵਿੱਚ ਅੱਗੇ ਬਹਿੰਦੇ ਸੀ ਹੁਣ ਨਹੀਂ ਬਹਿੰਦੇ ਹੈਗੇ ਹੁਣ ਤਾਂ ਲੋਕੀ ਜਿੱਲੇ ਚਾਰ ਇਕੱਠੇ ਹੋਏ ਨਾ ਪਤਾ ਕੀ ਕਹਿੰਦੇ ਬਸ ਇਹ ਸੋਚਦੇ ਆ ਕਿ ਉਹਨੇ ਆ ਕਿਉਂ ਕਰ ਲਿਆ ਉਹਨੇ ਉਹ ਫਲਾਨਾ ਕਿਉਂ ਲਿਆ ਉਹਨੇ ਉਹ ਚੀਜ਼ ਕੀ ਬਣਾ ਲਈ ਉਹ ਸੜਦੇ ਆ ਤੇ ਅੱਗੇ ਵੇਲਾ ਕਿਤੇ ਭਰਾਵਾਂ ਭਰਾਵਾਂ ਨੇ ਸਨਮਾਨ ਬਣਾਉਣਾ ਤੇ ਕਿਤੇ ਇੰਨਾ ਚਾਅ ਚੜਨਾ ਤੇ ਹੁਣ ਇੱਕ ਬਣਾ ਲੈਂਦਾ ਤੇ ਦੂਜੇ ਨੂੰ ਗੁੱਸਾ ਹੀ ਬੜਾ ਹੁੰਦਾ ਹੈ ਨਾ ਸਹੀ ਗੱਲ ਬਰੀਆਂ ਲੈਣੀਆਂ ਵਿਆਹ ਕਰਨੇ ਇਕੱਠੇ ਜਾਣਾ ਇਕੱਠੇ ਆਉਣਾ ਹਾਂ ਤੇ ਹੁਣ ਹਰ ਕੰਮ ਚੋਰੀ ਸਾਰੇ ਕੰਮ ਚੋਰੀ ਹੈ ਪਤਾ ਕਿਸੇ ਦਾ ਨਿਆਣਾ ਕਿਤੇ ਬਾਹਰ ਜਾਣਾ ਹੋਵੇ ਤੇ ਜਿੰਦਰ ਕਿਤੇ ਦੂਜੇ ਕੰਨੀ ਪਤਾ ਨਹੀਂ ਲੱਗਦਾ ਜਿੰਦਰ ਇਹਨੇ ਬਿੜਕਾਂ ਬੜੀਆਂ ਰੱਖਦੇ ਬਿੜਕਾਂ ਬੜੀਆਂ ਰੱਖਦੇ ਉਹ ਭਰਾਵਾ ਇੱਕ ਦਿਨ ਉੱਥੇ ਦੱਸਾਂ ਮੈਂ ਉਹਨੇ ਮੁੰਡਾ ਭੇਜਿਆ ਬਾਹਰ ਤਾਂ ਦੇਖ ਲਾ ਮੈਨੂੰ ਪਤਾ ਆ ਸਾਰੀਆਂ ਸਕੀਮਾਂ ਮੈਂ ਦਿੰਦੀ ਰਹੀ ਅੱਛਾ ਸਾਰੀਆਂ ਸਕੀਮਾਂ ਮੈਂ ਦਿੱਤੀਆਂ ਮੈਂ ਇੱਦਾਂ ਆ ਇੱਦਾਂ ਕਰਿਓ ਇੱਦਾਂ ਕਰਿਓ ਇੱਦਾਂ ਜਾਣ ਲੱਗੇ ਮੈਨੂੰ ਪਤਾ ਵੀ ਨਹੀਂ ਲੱਗਾ ਤੇ ਉਹ ਤਾਂ ਕਹਿੰਦੇ ਚੜ੍ਹਾਉਣ ਤੁਰੇ ਉਹ ਚੱਲ ਵੀ ਗਏ ਮੈਨੂੰ ਤਾਂ ਪਤਾ ਵੀ ਲੱਗਾ ਦੱਸਿਆ ਹੀ ਨਹੀਂ ਸਾਰੇ ਇਹਨਾਂ ਦੀ ਗੱਲਾਂ ਨੂੰ ਚੱਲ ਚੱਲੀਏ ਜਿੰਦਰ ਤੂੰ ਸਗੋਂ ਨਾ ਉਹਨਾਂ ਦੀ ਗੱਲ ਦੱਸਣ ਦੇਈ ਸੀ ਤੇ ਮੇਰੇ ਵੀ ਮਨ ਚ ਗੱਲ ਆ ਗਈ ਇੱਕ ਮੇਰੀ ਤਾਂ ਆਪ ਕੱਲ ਬੜੀ ਇੱਕ ਕੁੜੀ ਨਾਲ ਲੜਾਈ ਹੋਈ ਅੜੀਏ ਐਵੇਂ ਆ ਕੇ ਤਾਂ ਬੋਲੀ ਜਾਵੇ ਬੜਾ ਹੀ ਬੈਸੀ ਮੇਰੇ ਨਾਲ ਕੌਣ ਸੀਗੀ ਕੋਈ ਕੁੜੀ ਅੱਛਾ ਭਾਈ ਮੇਰੇ ਇੱਕ ਤੂੰ ਗੱਲ ਸੁਣ ਪਿੰਦਰ ਇੱਕ ਜਿਹੜੇ ਬੰਦੇ 'ਤੇ ਨਾ ਹੰਕਾਰ ਹੋਵੇ ਨਾ ਮੈਂ ਹੋਵੇ ਅਤੇ ਬਦਤਮੀਜ਼ ਬੰਦੇ ਉਹਨਾਂ ਬਹੁਤਾ ਬੈਂਸੀ ਦਾ ਨਹੀਂ ਹੁੰਦਾ ਪਤਾ ਕਿਉਂ ਕਿਉਂਕਿ ਜਿਹੜਾ ਸਮਾਂ ਹੁੰਦਾ ਨਾ ਆਪੇ ਟਾਈਮ ਸਿਰ ਨਾ ਜਵਾਬ ਦੇ ਦਿੰਦਾ ਆ ਚੰਗੀ ਭਲੀ ਚੀਜ਼ ਆਈ ਫਿਰ ਕਿਉਂ ਤੁਸੀਂ ਨੁਕਸ ਕੱਢੀ ਜਾਂਦੇ ਆ ਪਰ ਨਹੀਂ ਉਹ ਵਕਤ ਦੇ ਨਾਲ ਹੰਕਾਰ ਬੰਦੇ ਨੂੰ ਜਿਹੜੇ ਹੋ ਜਾਵੇ ਕਿਸੇ ਦੇ ਬੰਦੇ ਮਨ ਚ ਮੈਂ ਆ ਜਾਂਦੀ ਆ ਕਿ ਮੈਂ ਬਹੁਤ ਅਜੇ ਪੈਸੇ ਦੇ ਦਿੱਤੇ ਆ ਤੇ ਪਤਾ ਨੀ ਮੈਂ ਕੀ ਕਰ ਦਿੱਤਾ ਨਾ
ਤੇ ਬਸ ਆਪੇ ਪਰਮਾਤਮਾ ਸਹੀ ਕਰ ਦਿੰਦਾ ਹੈ। ਉਦੋਂ ਮੈਂ ਸੋਚਦੀ ਤੇ ਸੀਗੀ ਵੀ ਆਪੇ ਇਹਨੂੰ ਪਰਮਾਤਮਾ ਜਵਾਬ ਦਊਗਾ ਹਨਾ, ਇਦਾਂ ਦਾ ਇਹ ਪੈਸੇ ਦਾ ਬਹੁਤ ਹੰਕਾਰ ਕਰਦੇ ਆ, ਬਹੁਤ ਬਹੁਤ ਕਹਿੰਦੇ ਬਸ ਮੈਂ ਆ ਕੀਤਾ ਆ, ਤੁਸੀਂ ਉਹ ਨਹੀਂ ਕਰਦੇ। ਕਿਹੜਾ ਫ੍ਰੀ ਚ ਦੇ ਕੇ ਜਾਂਦੇ ਆ, ਅਸੀਂ ਮਿਹਨਤ ਕੀਤੀ ਤਾਂ ਹੀ ਤੁਸੀਂ ਦੇ ਕੇ ਗਏ। ਮਿਹਨਤ ਕੀਤੀ ਪਰ ਮੇਰੇ ਮਨ ਚ ਨਾ ਜਿੰਦਰ ਬੜਾ ਗੁੱਸਾ ਜਿਹਾ ਆਇਆ ਕੱਲ, ਮੈਂ ਕਿਹਾ ਦੇਖ ਲਾ ਲੋਕ ਹਟਦੇ ਨੀ, ਬੈਂਸ ਨੂੰ ਹਟਦੇ ਨੀ ਆ, ਬੈਂਸ ਵਾਲੇ ਬੰਦੇ ਨਾਲ ਨੀ ਬੈਂਸਣਾ ਚਾਹੀਦਾ। ਹਾਂ ਤੂੰ ਛੱਡ ਇੱਦਾਂ ਦੀ ਗੱਲਾਂ ਨੂੰ, ਤੂੰ ਮੇਰੀ ਗੱਲ ਹੋਰ ਸੁਣ। ਅੱਗੇ ਵਾਸਤੇ ਨਾ ਜੇ ਕੋਈ ਬੰਦਾ ਮੂਹਰੇ ਬੈਂਸੇ ਨਾ ਜਾਂ ਕੁਛ ਵੀ ਹੋਵੇ, ਉਹਨੂੰ ਜਾਂ ਟੋਕ ਦਿਓ ਅਤੇ ਜਾਂ ਫਿਰ ਪਾਸਾ ਵੱਟ ਲਓ, ਕਿਉਂਕਿ ਜਿਹੜੇ ਬੰਦੇ ਹੰਕਾਰੀ ਬੰਦਾ ਹੁੰਦਾ ਨਾ, ਮੈਂ ਵਾਲਾ ਹੁੰਦਾ, ਉਹਦੇ ਕਦੀ ਵੀ ਮਤਲਬ ਉਹਨਾਂ ਬੈਂਸਣਾ ਨਹੀਂ ਹੈਗਾ, ਪਤਾ ਨਹੀਂ ਹੈ। ਚੱਲ ਤੂੰ ਛੱਡ, ਵਕਤ ਨਾਲ ਆਪੇ ਅਕਲ ਆ ਜਾਂਦੀ ਹੈ। ਚੱਲ ਚੱਲੀਓ ਪਾਲੇ ਪਾਸੇ, ਤੇਰੇ ਹੋਰ ਬਤਾਊ ਦਿਖਾਵਾਂ, ਉੱਧਰ ਤਾਂ ਬਹੁਤ ਹੀ ਲੱਗੇ ਹੋ ਆ, ਉਹ ਤੋੜ ਲੈ ਜਾਈਏ ਨਹੀਂ ਤਾਂ ਫਿਰ। ਚੱਲ ਨਾ ਤੋੜ ਲਾ, ਚੱਲਾਂਗੇ ਇੱਧਰ ਨਾ ਕਰਨੀ। ਆਹਦੇ ਕਿੰਨੇ ਸੋਹਣੇ ਬਤਾਊ, ਆ ਦੇਖਦਾ ਲੱਗੇ ਹੋ ਆਹਦੇ, ਥੱਲੇ ਦੇਖਦਾ, ਆਹ ਦੇਖਦਾ ਕਿੰਨੇ ਲੱਗੇ ਬਤਾਊ, ਉਹ ਵਾਲੇ ਬੂਟੇ ਨੇ ਬੜੇ ਸੋਹਣੇ। ਚੱਲ ਆ ਜਾ ਤੋੜ ਲੈਂਦੇ ਹਾਂ, ਚੱਲ ਤੋੜ ਲੈਂਦੇ ਹਾਂ ਫਿਰ।